Good morning, 9th B. Sahit Mala. Chapter है बेबे जी, ठीक है। लेखक है हरपाल सिंह पन्नू। ओके, लेखक बारे भी आपा करना हुंदा है, इसलिए लेखक दा नाम तो हनु याद होना चाहिए है, ठीक है। सो इस चैप्टर विच बेबे जी आपा मोस्टली जिस तरह दादी हो गए है ना, उन्होंने कह रहे हैं जेडे पहले पहले पिंडा विच रहिंदे सी, वो अपने मां नू भी कहिंदे सी बेबे जी, ठीक है। सो इत्थे लेखक अपनी बेबे की गल कर रहा, वो मतलब कि उन्होंने जिन्हें भी उन्होंने नाल बिताया हुआ समा ही याद कर रहा है, ठीक है। ते वो बचपन ही याद कर रहा है कि किस तरह उहदे बेबे जी उहदी टेक केयर करते सन, किदां उहनूं कहानियां सुनांदे सन। हाँ जी, हाँ जी, ठीक है। ते उहनूं बचपन याद आंदा है किदां वह खेडदा सी, किस तरह फैसटिवल मनांदा सी अपनी दादी दे नाल, सारा कुछ याद करता है, ठीक है। तो पेंसिल रख लो अपने को, टॉप वर्ड्स अंडरलाइन करी जाए, और असी सिर्फ एदे फिलहाल वन वर्ड क्वेश्चन करने, नहीं लॉन्ग क्वेश्चन असी साले नहीं करने, ठीक है। चार पांच साल की उम्र तक दा अपना बचपन मैनू याद है, बेबे सिर उपर कड़ा चुकी, खूही उपर पानी भरन जाती, तो हर गेड़ मैं उससे कमीज की कन्नी फड़ी नाल नाल तुरी जाता, कई बार लत्तां विच उलझ के डिगदा ते बेबे डिगणों मसां बचदी, ठीक है। वो अपनी चार पांच साल दी जदों लेखक सी उदों दी वो स्टोरी सुनांदा आ कि जदों दी बेबे सिर ते कड़ा चक के जांदी सीगी ते उहदी कमीज सी कन्नी किहनूं कहिंदे आ, किनारा पकड़ पकड़ के, क्योंकि बच्चा नूं मोस्टली आदत हुंदी आ ना, या उंगल पकड़ लैंदे आ, किनारा पकड़ लैंदे आ, ठीक है। ते नाल नाल तुरदा रहिंदा सीगा, कई वारी वो छोटा जिहा सीगा लत्तां विच फस के वो डिग जांदा सीगा। जदों बेबे घर विच हुंदी तां दिन रात त्योहार वर्गे हुंदे, पढ़दे खेडदे डंगर चारदे, खेती विच हत्थ वटांदे, दरख्तां ते चढ़दे उतरदे छालां मारदे, नहर विच छाल मारदे, रेत विच लिटदे फिर नहर विच छाल। मतलब ये अपनी मस्ती दस रहा है कि वह किदां छोटे हुंदे इंजॉय करदे हुंदे सन। सट फेट बीमारी नेड़े तेड़े नहीं सी, मतलब उन्होंने कोई चोट वगैरह नहीं सी लगती, कोई उन्होंने बीमारी नहीं सी लगती। बीमारी क्यों नहीं सी लगती? क्योंकि बहुत ज्यादा फिट रहिंदे सन, एक्टिव सी काफी ज्यादा, जिउंदा जागदा पूरा घर हुंदा। जदों कदी बेबे रिश्तेदारी विच गई दो चार दिन ना आंदी तां असी चुप चाप गुम सुम जहे फिरदे रहिंदे इधर उधर। नैचुरली जदों तुहाडे घर विच मम्मा ना होण ते तुहानूं काफी ज्यादा होएगा, कईआं दी तां पूरी कहिंदे ना लॉटरी लग जांदी, मम्मी घर नहीं हैगे है ना, जो असीं करना असीं कर लईए, हुंदा ना इदां, मम्मा घर नहीं हैगे है ना, ते क्योंकि मम्मा रोकदे टोकदे बहुत आ। बट कई बार इदा हुंदा कि जदों मदर घर ना होवे ते बड़ा सानू फील जा हुंदा ना, लोनली जा फील हुंदा। आपस विच गल करनी भी चंगी ना लगदी, बापू दा सुभा सख्त सी पर उह ख्याल रखदा कि जदों इन्हां दी मां, इत्थे बेबे उन्हां दी मां है, ठीक है, दादी नहीं है, इन्हां दी मां घर ना होवे तां बच्चे झिड़कने नहीं, क्योंकि फिर रोणों नहीं हटणगे। हुण उह की करदा सी, उन्हां दे डैडी उन्हां नूं डांटदे नहीं सन, क्यों? क्योंकि वह रोन लग पाते सन, फिर एक बार रोए बच्चे चुप नहीं होंगे। जदों कभी वेले सिर बेबे साढ़े नवे कपड़े ना खरीद सकती, या वेले सिर किताबां कापियां वास्ते पैसे ना होंगे, तो वह उधर रोंदी जदों असीं स्कूल चल जाते, बाद विच रोंदी सी। क्यों रोंदी सी? ताकि बच्चे हर्ट ना होन। इहो जे मौकियां ते वह साढ़े नानके जा पुजदी, मामे चंगे वाहीकार सन। वाहीकार मतलब खेतीबाड़ी वाले बिजनेसमैन ने, ते दोहां कोल 50 एकड़ जमीन सी। नाल अंडरलाइन करी चलो, जमीन किन्नी सी? 50 एकड़। उदों कदी खाली मुड़न दा सवाल ही नहीं सी, दुद्ध हट्टी मझ जां गां लै जांदे, दुद्धो हट्टी मझ जिहड़ी दुद्ध नहीं दिंदी, गां लै जांदे ते ताजी सूई छड़ दिंदे। कौन लैके जांदे सन? उहदे मामे, ठीक है। जदों कोई गां या मझ दुद्ध देण हट जांदी सी तां उहनूं लै जांदे सीगे, घर छड़ के जांदे सी जिहड़ी दुद्ध दिंदी है, ठीक है। सूई मतलब जिन्ने हाले हाले बच्चे नूं जन्म दित्ता होवे, घिओ दिंदे, खोआ दिंदे, घोड़ी उपर झूटे दिंदे, होर सुरग जिहा किहो जिहा होया करदा है, ठीक है। बच्चों लई इही सारा कुछ स्वर्ग सी। हुण तुहानूं भी सारियां फैसिलिटीज मिलणियां, तुहाडे लई स्वर्ग ही होएगा है ना, ठीक है। तो उहनां लई भी, हांजी, खोआ बच्चे होया
ਇੱਕ ਵਾਰ ਘਰ ਵਿੱਚ ਤੰਗੀ ਹੋਣ ਕਾਰਨ ਮੈਨੂੰ ਨਾਨਕੇ ਤੋਰ ਦਿੱਤਾ। ਲੇਖਕ ਨੂੰ ਨਾਨਕੇ ਭਿਜਵਾ ਦਿੱਤਾ। ਬੇਬੇ ਨੇ ਤੋਰਦਿਆਂ ਹੋਇਆ ਕਿਹਾ, ਅਕਲ ਨਾਲ ਹਲੀਮੀ ਨਾਲ ਗੱਲ ਕਰੀ, ਤੇਰੀ ਮਾਮੀ ਚੰਗੀ ਹੈ ਬੜੀ। ਹਲੀਮੀ ਮਤਲਬ ਪਿਆਰ ਦੇ ਨਾਲ, ਨਿਮਰਤਾ ਦੇ ਨਾਲ। ਉਹਦੇ ਨਾਲ ਅੱਡ ਗੱਲ ਕਰੀ, ਮਾਮੇ ਨਾਲ ਅੱਡ। ਠੀਕ ਹੈ, ਅੱਡ ਮਤਲਬ ਵੱਖਰੀ, ਅਲੱਗ ਅਲੱਗ, ਕਿਉਂਕਿ ਜਿਹੜੀ ਮਾਮੀ ਸੀ ਉਹ ਬੜੀ ਸੋਫਟ ਸੀ ਤੇ ਮਾਮਾ ਥੋੜਾ ਜਿਹਾ ਸਟ੍ਰਿਕਟ ਜਿਹਾ। ਜਾ ਗੁਰੂ ਰਾਖਾ, ਬੇਬੇ ਦੀ ਸਿੱਖਿਆ ਅਨੁਸਾਰ ਮੈਂ ਸਾਰੀ ਗੱਲਬਾਤ ਆਪਣੀ ਪੜ੍ਹਾਈ ਬਾਰੇ ਸੁਣੀ। ਪਟਿਆਲੇ ਪੜ੍ਹਦਿਆਂ, ਅੰਡਰਲਾਈਨ ਕਰ ਲਓ ਕਿੱਥੇ ਪੜ੍ਹਦਾ ਸੀ ਲੇਖਕ, ਪਟਿਆਲੇ। ਮੈਂ 2 ਮਹੀਨੇ ਵਿੱਚ 1 ਵਾਰ ਨਾਨਕੇ ਜਾਂਦਾ, ਦੂਜੀ ਵਾਰੀ ਦਾਦਕੇ। ਪਿੰਡ ਜਦੋਂ ਮੈਂ ਪਟਿਆਲੇ ਦੀ ਬੱਸ ਫੜਨ ਤੁਰਦਾ ਤਾਂ ਬੇਬੇ ਦੀਆਂ ਅੱਖਾਂ ਛਲਕਦੀਆਂ, ਰੋਣ ਲੱਗ ਪੈਂਦੀ। ਮੈਂ ਖੂਬ ਹੱਸਦਾ ਤੇ ਪੁੱਛਦਾ, ਕੋਈ ਸਰਹੱਦ ਉੱਪਰ ਜੰਗ ਲੜਨ ਚੱਲਿਆ ਹੈ ਜਾਂ ਰੋਣ ਤਾਂ ਜੋ ਰੋਣ ਧੋਣ ਸ਼ੁਰੂ ਹੋ ਗਿਆ ਹੈ। ਬੇਬੇ ਅੱਖਾਂ ਪੂੰਝ ਕੇ ਆਖਦੀ, ਕਟਰੂ ਵਛਰੂ ਸਰਹੱਦਾਂ ਉੱਪਰ ਦੁਸ਼ਮਣ, ਕਟਰੂ ਵਛਰੂ ਸਰਹੱਦਾਂ ਉੱਪਰ ਦੁਸ਼ਮਣ ਨਾਲ ਲੜਨ ਨਹੀਂ ਜਾਂਦੇ। ਤੂੰ ਦੇਖਿਆ ਨੀ, ਅੱਖਾਂ ਤੋਂ ਦੂਰ ਹੋਣ ਲੱਗਣ ਤਾਂ ਗਾਵਾਂ ਮੱਝਾਂ ਰੰਭਣ ਰਿੰਗਣ ਲੱਗਦੀਆਂ ਹਨ। ਮਤਲਬ ਬੱਚਾ ਚਾਹੇ ਕਿਸੇ ਦਾ ਵੀ ਹੋਵੇ, ਚਾਹੇ ਇਨਸਾਨ ਦਾ ਹੈ ਚਾਹੇ ਜਾਨਵਰ ਦਾ ਹੈ, ਬੱਚਾ ਅਗਰ ਅੱਖਾਂ ਤੋਂ ਦੂਰ ਹੋ ਜਾਵੇ ਤਾਂ ਜਿਹੜੀ ਮਦਰ ਹੈ ਉਹ ਰੋਂਦੀ ਜ਼ਰੂਰ ਹੈ। ਠੀਕ ਹੈ, ਉਹਨੂੰ ਫੀਲ ਜ਼ਰੂਰ ਹੁੰਦਾ ਹੈ। ਪਸ਼ੂ ਪੰਛੀ ਤੱਕ ਸਭ ਮਾਵਾਂ ਇਹ ਜਾਣਦੀਆਂ ਹਨ ਕਿ ਜਿੱਥੇ ਤੱਕ ਬੱਚੇ ਨਜ਼ਰ ਵਿੱਚ ਹਨ ਸਭ ਠੀਕ ਹੈ। ਅੱਖੋਂ ਪਰੋਖੇ ਦੁਸ਼ਮਣ ਦੀ ਸਰਹੱਦ ਹੁੰਦੀ ਹੈ। ਅੱਖੋਂ ਪਰੋਖੇ ਅੱਖਾਂ ਤੋਂ ਓਲੇ, ਜਦੋਂ ਅੱਖਾਂ ਤੋਂ ਓਲੇ ਹੋ ਗਿਆ ਬੱਚਾ, ਫਿਰ ਉਹਨੂੰ ਮਦਰ ਨੂੰ ਲੱਗਦਾ ਹੈ ਕਿ ਹੁਣ ਮੇਰਾ ਬੱਚਾ ਸ਼ਾਇਦ ਸੇਫ ਨਾ ਹੋਵੇ। ਠੀਕ ਹੈ, ਕੀ ਪਤਾ ਕੀ ਵਾਪਰ ਜਾਏ, ਤੈਨੂੰ ਇਹਨਾਂ ਗੱਲਾਂ ਦੀ ਅਜੇ ਸਮਝ ਨਹੀਂ। ਹੋ ਸਕਦਾ ਹੈ ਕਦੇ ਵੀ ਨਾ ਸਮਝ ਸਕੇ, ਕਿਉਂਕਿ ਤੇਰੀ ਕਿਸਮਤ ਵਿੱਚ ਮਾਂ ਹੋਣਾ ਨਹੀਂ ਲਿਖਿਆ। ਫਿਰ ਉਹ ਸੀਸਾ ਦੇ ਕੇ ਤੋਰਦੀ। ਬੇਬੇ ਦੱਸਿਆ ਕਰਦੀ, ਤੇਰੀ ਛੋਟੀ ਮਾਮੀ ਗੁਰਦਿਆਲ ਕੌਰ, ਨਾਮ ਅੰਡਰਲਾਈਨ ਕਰ ਲਓ, ਗੁਰਦਿਆਲ ਕੌਰ, ਕੁਰ ਹੈ ਮਤਲਬ ਕੌਰ, ਦਾ ਰੰਗ ਧੁੱਪ ਵਰਗਾ ਸੀ, ਲਾਲੀਆਂ ਚੜ੍ਹਦੀਆਂ ਸਨ ਮੂੰਹ ਤੇ, ਹੀਰ ਸੀ ਬਸ, ਮਤਲਬ ਉਹਦੀ ਸੁੰਦਰਤਾ ਬਾਰੇ ਕਿਹਾ ਗਿਆ ਹੈ। ਮਿਹਨਤ ਨਾਲ ਘੜੀ ਰੱਬ ਨੇ, ਘੜੀ ਮਤਲਬ ਉਹਨੂੰ ਬਹੁਤ ਫੁਰਸਤ ਦੇ ਨਾਲ ਬਣਾਇਆ ਹੈ। ਕੰਧ ਤੋਂ ਉਤਰ ਕੇ ਜਿਵੇਂ ਕੋਈ ਤਸਵੀਰ ਤੁਰਨ ਲੱਗੇ। ਭਾਬੀ ਕਾਨੂੰ ਮੇਰੀ ਤਾਂ ਸਹੇਲੀ ਸੀ, ਮੈਂ ਇੱਕ ਦਿਨ ਕਿਹਾ, ਕੁੜੇ ਖਿਆਲ ਰੱਖੀ ਮੇਰਾ, ਤੇਰੀ ਇਹ ਨਨਦ ਗਰੀਬਣੀ ਹੈ। ਗਰੀਬਣੀ ਮਤਲਬ ਪੂਅਰ ਫੈਮਿਲੀ ਤੋਂ ਹੈ। ਉਹ ਮੇਰੇ ਪੈਰ ਚੁੰਨੀ ਰੱਖ ਕੇ ਬੋਲੀ, ਮੈਂ ਕਦ ਆ ਇਸ ਘਰ ਦੀ ਮਾਲਕਣ, ਮੈਂ ਤਾਂ ਬਾਂਦੀ ਆ ਤੁਹਾਡੀ ਸਾਰਿਆਂ ਦੀ। ਬਾਂਦੀ ਮਤਲਬ ਨੌਕਰਾਣੀ, ਬਾਂਦੀ ਰਹੂੰਗੀ ਉਮਰ ਭਰ। ਦੁਸਹਿਰੇ ਤੋਂ ਪਹਿਲੇ ਸਾਡੇ, ਇਹ ਉਹਦੀ ਮਾਮੀ ਦੀ, ਲੇਖਕ ਦੀ ਮਾਮੀ ਦੀ, ਨਹੀਂ ਲੇਖਕ ਦੀ ਮਾਮੀ, ਉਹ ਸੋਰੀ, ਹਾਂ ਲੇਖਕ ਦੀ ਮਾਮੀ ਬਾਰੇ ਗੱਲ ਕੀਤੀ ਜਾ ਰਹੀ ਹੈ ਕਿ ਬਹੁਤ ਜ਼ਿਆਦਾ ਸੋਹਣੀ ਹੈ, ਉਹਨੂੰ ਰੱਬ ਨੇ ਬਹੁਤ ਫੁਰਸਤ ਦੇ ਨਾਲ ਬਣਾਇਆ। ਫਿਰ ਜਿਹੜੀ ਲੇਖਕ ਦੀ ਮਾਂ ਹੈ ਉਹ ਨਨਾਣ ਭਰਜਾਈ ਲੱਗੀਆਂ ਨਾ ਆਪਸ ਵਿੱਚ, ਸਿਸਟਰ ਇਨ ਲਾਅ। ਠੀਕ ਹੈ, ਤੇ ਉਹਨੂੰ ਕਹਿੰਦੀ ਹੈ ਕਿ ਮੈਂ ਬਹੁਤ ਗਰੀਬ ਹਾਂ, ਮੇਰਾ ਕਿਆ ਧਿਆਨ ਰੱਖੀ, ਹੁਣ ਤੂੰ ਇਸ ਘਰ ਦੀ ਮਾਲਕਣ ਹੈ। ਮਤਲਬ ਜਦੋਂ ਹੁਣ ਲੇਖਕ ਦੀ ਮਾਮੀ ਹੈ ਉਹ ਉਸ ਘਰ ਦੀ ਮਾਲਕਣ ਹੋਈ ਨਾ, ਕਿਉਂਕਿ ਜਿਹੜੀ ਲੇਖਕ ਦੀ ਮਦਰ ਹੈ ਉਹ ਤਾਂ ਆਪਣੇ ਘਰ ਆ ਗਈ ਨਾ ਵਿਆਹ ਕੇ, ਉਹਨੂੰ ਬਾਅਦ ਵਿੱਚ ਕਹਿੰਦੀ ਹੈ। ਠੀਕ ਹੈ, ਉਹ ਕਹਿੰਦੀ ਕਿ ਮੈਂ ਮਾਲਕਣ ਨਹੀਂ ਹਾਂ, ਮੈਂ ਬਾਂਦੀ ਹਾਂ, ਮਤਲਬ ਮੈਂ ਗੁਲਾਮ ਹਾਂ ਤੁਹਾਡੀ। ਦੁਸਹਿਰੇ ਤੋਂ ਪਹਿਲਾਂ ਸਾਡੇ ਕੱਚੇ ਘਰ ਦੀ ਲਿਪਾ ਪੋਚੀ ਦਾ ਕੰਮ ਸ਼ੁਰੂ ਹੋ ਜਾਂਦਾ। ਲਿਪਾ ਪੋਚੀ, ਰੰਗ ਰੋਗਨ, ਅਸੀਂ ਸਾਰੇ ਰਲ ਕੇ ਕੰਮ ਕਰਦੇ। ਕੰਧਾਂ ਉੱਪਰ ਪਾਂਡੂ ਦਾ ਪਰੋਲਾ ਫਿਰਦਾ ਤੇ ਫਰਸ਼ ਗਾਰੇ ਨਾਲ ਲਿਪਿਆ ਜਾਂਦਾ। ਪਾਂਡੂ ਦਾ ਪਰੋਲਾ, ਮਿੱਟੀ ਜਿਹੀ। ਠੀਕ ਹੈ, ਦੇਖਿਆ ਕਦੇ ਮਿੱਟੀ ਹੁੰਦੀ ਹੈ ਘਰ, ਇੱਧਰ ਹਵੇਲੀ ਸਾਈਡ ਚਲ ਜਾਓ, ਰੰਗਲਾ ਪੰਜਾਬ ਚਲ ਜਾਓ, ਇਹੀ ਤਾਂ ਹੈ, ਸਾਰੇ ਉੱਪਰ ਮਿੱਟੀ ਫੇਰੀ ਹੁੰਦੀ ਹੈ ਨਾ, ਉਹਦੇ ਉੱਤੇ ਫਿਰ ਉਹ ਲਿਪਾ ਪੋਚੀ, ਲਿਪਾ ਪੋਚੀ ਮੀਨਸ ਉਹਨੂੰ ਰੰਗ ਵਗੈਰਾ ਕਰਦੇ ਆ। ਫਿਰ ਜਿਸ ਤਰ੍ਹਾਂ ਕਦੀ ਕੋਈ ਫੈਸਟੀਵਲ ਆਉਂਦਾ ਨਾ, ਫਿਰ ਉਹ ਰੰਗੋਲੀ ਵਗੈਰਾ ਬਣਾਉਂਦੇ ਆ, ਅਲੱਗ ਅਲੱਗ ਜਾਨਵਰਾਂ ਦੀਆਂ ਤਸਵੀਰਾਂ। ਠੀਕ ਹੈ, ਉਹ ਸਾਰਾ ਤੇ ਫਰਸ਼ ਗਾਰੇ ਨਾਲ ਲਿਪਿਆ ਜਾਂਦਾ। ਗਾਰਾ ਕਿਹਨੂੰ ਕਹਿੰਦੇ ਆ, ਮਿੱਟੀ ਦੇ ਵਿੱਚ ਜਦੋਂ ਪਾਣੀ ਪਾ ਦਿੱਤਾ ਜਾਂਦਾ ਹੈ ਉਹਦੇ ਨਾਲ, ਲਿਪਿਆ ਮਤਲਬ ਪੂਰਾ ਉਹਨੂੰ ਲੇਪਿਆ ਜਾਂਦਾ ਸੀਗਾ, ਕਵਰ ਕੀਤਾ ਜਾਂਦਾ ਸੀ। ਕੋਈ ਗਾਰੇ ਵਿੱਚ ਪਾਣੀ ਪਾ ਰਿਹਾ ਹੁੰਦਾ, ਕੋਈ ਦੂਜੀ ਕਹੀ ਨਾਲ, ਦੂਜਾ ਕਹੀ ਨਾਲ ਗੋਹਾ ਅਤੇ ਤੂੜੀ ਗਾਰੇ ਵਿੱਚ ਰਲਾ ਰਿਹਾ ਹੁੰਦਾ। ਤੂੜੀ ਪਤਾ ਕਿਸੇ ਨੂੰ? ਗੁੱਡ। ਇੱਕ ਨਾ ਛੋਟੇ ਛੋਟੇ ਇੰਨੇ ਇੰਨੇ ਯੈਲੋ ਕਲਰ ਦੇ ਹੁੰਦੇ ਆ, ਘਾਹ ਨੀ ਹੁੰਦਾ, ਸੁੱਕਾ ਘਾਹ ਉਹਨੂੰ ਬੋਲਦੇ ਆ।
हाँ, देखे एक मिट्टी हुंदी है ना, सिंपल मिट्टी आपां कंधां ते नहीं फेर सकते क्योंकि वह डिगण दा डर रहिंदा, उहनू थोड़ी जी मजबूत बनाउण दे लई ना उह हुंदी आ तूड़ी जी हुंदी आ, वह इन्ने इन्ने छोटे छोटे जी घाह जिहा हुंदा, येलो कलर दा हुंदा, ड्राई ड्राई हुंदा, उहनू विच रलाया जांदा फिर वह पूरा मजबूत बन जांदी है। कोई चीजां वस्तां परे परे कर रहा हुंदा पिछे पिछे, ते कोई लिपण विच मददगार हुंदा, खुरलियां तक सब कुछ लिपिया जांदा, घर दीआं छत्तां वी पशुआं दे सिंगां नूं तेल ला दिंदे, चारे पासे सुगंधियां, कंधां उपर टंगा लई बापू जी तस्वीरां लियांदे, मतलब अपनी घर की प्रॉपरली डेकोरेशन करते सीगे, जानवरां दे जिहड़े सिंग सीगे उह वी लिशका दिंदे सीगे, ठीक है, सरों दे तेल दे नाल। कणकां पक्कण लगदियां, बदल चाढ़ आंदे, विसाख दे महीने तेज धार बारिशां हुंदियां, असीं आखदे इह किहड़े मौसम दा मींह होया, बेबे आखदी विसाख दा महीना दस्या करदा है कि मेरे विच ते सौण विच कोई फर्क नहीं, इन्ना कु फर्क है कि मेरे पिछे तुरे आंदे मेरे पिछ लग जेठ अते हाड़ खे उड़ाऊ हन। महीनिया की गल की गई है कि जिहड़ा विसाख दा महीना है, विसाख दा महीना किहड़ा हुंदा, अप्रैल च वी कदी कदी बारिश हो जाती है, ठीक है, और सावन के महीने तक बारिश हुंदी हुंदी, अजकल तो बहुत घट बारिश हुंदी है, पहला पहला तो बहुत ज्यादा बारिश हुंदी हुंदी सी, देखा होगा आई थिंक तुसी उदो छोटे छोटे हो गए, ठीक है, वो एक बार छड़ी लगती सी ना वो हटदी नहीं सुंदी, अजकल तो मीह पैंदा ही नहीं हैगा। ते ओ उस तो बाद महीनिया की गल करता है कि विसाख ते सौण विच कोई फर्क नहीं हुंदा, अगो दी जिहड़ी जेठ हाड़ है जून जुलाई का महीना है बहुत ज्यादा खे उड़ाऊ मतलब बहुत ड्राई जा महीना होंदा, मिट्टी वगैरह उड़दी रहिंदी है काफी ज्यादा। सौण दे पिछे पिछे तुरे आउंदे, उसदे दोस्त पादो ते अस्सू उस वर्गे हन, खोरू पाओ ते सौण दी कदर बणी, गल्लां करदियां सुणदियां उपमा अलंकार बेबे दे मूहो सहज सुभा उतरदे। अलंकार पढ़े किसी ने, अलंकार हिंदी च पढ़े है ना, मतलब वो की है उपमा अलंकार, उपमा किहनूं कहिंदे ने, प्रशंसा, एग्जाम्पल दिती हुंदी है, ठीक है, उन्हां दी प्रशंसा करी जानी, उहदे सहज सुभाअ, सहज सुभाअ मतलब ऑटोमैटिकली वो सोच नहीं सी रही कि मैं इदां दे अलंकार यूज करने ने, कई बार आपां बोलदे हुंदे ना साडे मूंह दे विचों दी काफी सारे अलंकार निकलदे रहिंदे ने, ठीक है, और मतलब कि एक पोएटिकल लैंग्वेज लाइक उदां, ठीक है, ऑटोमैटिकली निकली जांदे सीगे। एक बार मैं ते बेबे दोवें बस विच बैठे किधरे जा रहे सां, ते दोहां नूं अड्डो अड्ड सीट मिली, थोड़ी देर बाद बेबे अपनी सीट तो उठ के मेरी सीट उपर नाल ही तंग जही हो के बैठ गई, मैं उत्थों उठ के आउण दा कारण पुछिया तां बोली, ओ सीट ते जिहड़ा बंदा मेरे नाल बैठा सी ताकी वाले पासे, ताकी विंडो साइड, उसदा मूंह देख, भुजिया खाण वेले मूंह खोलदा है तां लगदा है जिवें टैची केस खुल गया होवे, मतलब मे बी ओह काफी ओहदा वड्डा मूंह होवे, ਪੁਜੀਆ ਖਾਈ ਜਾਂਦਾ ਹੈ, ਨਾਲ ਵਾਲੇ ਨਾਲ ਗੱਲਾਂ ਵੀ ਕਰੀ ਜਾਂਦਾ ਹੈ ਜਿਹੜਾ ਨਾਲ ਬੈਠਾ ਹੋਏਗਾ, ਹੱਸੀ ਵੀ ਜਾਂਦਾ ਹੈ, ਪੁਜੀਆ ਉਸਦੇ ਮੂੰਹ ਵਿੱਚੋਂ ਇਉਂ ਕਰਦਾ ਹੈ ਜਿਵੇਂ ਚੌਲਾਂ ਦੇ ਸ਼ੈਲਰ ਦੀ ਪਾਈਪ ਵਿੱਚੋਂ ਪੱਕ ਬਾਹਰ ਨਿਕਲਦੀ ਹੈ, ਨੈਚੁਰਲੀ ਖਾਓਗੇ ਹਨਾ, ਬੋਲੀ ਵੀ ਜਾਓਗੇ ਤਾਂ, ਹਾਂਜੀ ਓਕੇ, ਏਦਾਂ ਲੱਗਦਾ ਸੀਗਾ ਕਿ ਜਿਸ ਤਰ੍ਹਾਂ ਚੌਲਾਂ ਦੇ ਸ਼ੈਲਰ, ਸ਼ੈਲਰ ਤੁਹਾਨੂੰ ਪਹਿਲਾਂ ਦੱਸਿਆ ਸੀ ਮੈਂ ਕੀ ਹੁੰਦਾ ਹੈ, ਸ਼ੈਲਰ, ਹਾਂ ਇੱਕ ਫੈਕਟਰੀ ਜੀ ਹੁੰਦੀ ਹੈ ਜਿਹੜੇ ਉਹ ਚਾਵਲ ਨੀ ਹੁੰਦੇ, ਹਾਂ ਉਹਦੇ ਉੱਪਰ ਉਹਦੇ ਛਿਲਕੇ ਉਤਾਰਦਾ, ਪਾਈਪ ਵਿੱਚੋਂ ਸ਼ੈਲਰ ਦੀ ਪਾਈਪ ਵਿੱਚੋਂ ਫੱਕ ਬਾਹਰ ਡਿੱਗਦੀ ਹੈ, ਫੱਕ ਜਿਹੜੇ ਐਕਸਟਰਾ ਛਿਲਕੇ ਹੁੰਦੇ ਆ, ਉੱਥੇ ਨਹੀਂ ਬੈਠਿਆ ਜਾਂਦਾ ਮੇਰੇ ਤੋਂ, ਇਹ ਤਾਂ ਅੰਬ ਵੀ ਬੇਰ ਵਾਂਗ ਮੂੰਹ ਵਿੱਚ ਪਾਉਂਦਾ ਹੋਏਗਾ, ਅੰਬ ਵੱਡਾ ਜਿਹਾ, ਬੇਰ ਛੋਟਾ ਜਿਹਾ, ਸਾਬਤ ਗੁਠਲੀ ਸਣੇ, ਗੁਠਲੀ ਮਤਲਬ ਗਿੱਟਕ, ਮੈਥੋਂ ਹਾਸਾ ਨਾ ਰੁਕਿਆ, ਬੇਬੇ ਜਿਵੇਂ ਭਾਸ਼ਾ ਦੀ ਟਕਸਾਲ ਹੋਵੇ, ਟਕਸਾਲ ਮਤਲਬ ਉਹਦੀ ਲੈਂਗੁਏਜ ਬਹੁਤ ਵਧੀਆ, ਇਹ ਹੋਰ ਹੈ ਭਾਸ਼ਾ ਦੀ ਟਕਸਾਲ, ਜਿਹਦੀ ਭਾਸ਼ਾ ਬਹੁਤ ਜ਼ਿਆਦਾ ਸ਼ੁੱਧ ਹੋਵੇ, ਸ਼ੁੱਧ ਹੋਵੇ ਭਾਸ਼ਾ ਜਿਹਦੀ, ਵੈਸੇ ਇੱਥੇ ਤਾਂ ਟਕਸਾਲ ਉਹ ਹੈ ਕਿ ਜਿੱਥੇ ਸਿੱਕੇ ਘੜੇ ਜਾਂਦੇ ਹਨ, ਠੀਕ ਹੈ, ਹਾਂਜੀ ਉਹੀ ਵਾਲੀ,
एक हो सकता है कि भाषा, भाषा मतलब ओदे मुंह चो इदा निकली जा रही है जिदा सिक्के नहीं निकलते घड़े सिक्के फटाफट, इस तरह ही ओदे मुंह चो शब्द निकली जा रहे ने। कोई वड्डा जोखम भरिया काम छेड़न वेले जदों असी बेबे नाल खतरियां बारे गल करदे तां उह आखदी मक्खियां दे डंग तों डरदियां आदमी ने मखियाल खाना नहीं छड्डिया। मतलब जदों कोई खतरे वाली चीज आंदी तां उह पिछे नहीं सी हटदी, हमेशा बड़ी बहादुरी दे नाल सामना करदी सी। तां उह इक गल कहिंदी सीगी मक्खियां दे, उह मधुमक्खी दा डंग हुंदा है, मधुमक्खी दे डंग तों असी जे डर जावांगे तां असी कदी शायद खावांगे क्यों नहीं। मान लो जे तुहाडे एक वारी लड़ गए तो फिर तुसीं शायद खाना थोड़ी बंद करोगे, तुसीं तां खांदे रहोगे ना। मतलब ए हिम्मत है, जेड़ा हिम्मती बंदा होएगा, एक बारी कोई डिग जांदा सपोज है ना, साइकिल चलांदे डिग जांदा, तुसीं दोबारा कदी साइकिल चलाओगे नहीं, चलाओगे। यही गल ओह कहिंदी आ ना, दुलत्ते मार दियां गावां दा दुद्ध चोणा, दुलत्ते मतलब लत्तां मार दियां गावां दा दुद्ध चोणो कि असीं हट जांदे हां। कदी कहा है कि किसी ने इन्नी तूड़ी विच कौन दाने कढ़दा फिरे, खेत इस करके नहीं वाहे जाणगे कि कंडियाई बड़ी है। मतलब वो अगो दी एग्जाम्पल दिंदी रहिंदी हमेशा कि जे साडे विच हिम्मत होवे तां असीं सब कुछ कर सकदे हां। जे मान लो कि गां है मझ है ओनू चोणा दुद्ध कढ़ना बहुत टफ हुंदा है, क्योंकि जे कोई अनजान पर्सन दुद्ध चोण लपवे ना ते ओ नहीं दिंदी, ओ लत्तां मावां मारन लग पैंदी। फिर वो कहिंदी कि असीं उस डर तों कोई काम नहीं कर सकते। मतलब वो अपनी मिसाल दिंदी है कि वो किन्नी क ब्रेव है। किले दी कंध वांग जमियां होईयां रोईयां तोड़ के तैयार कीती जमीन दे अन्न दी रोटी पका के खाधी है असां, तुसीं माड़े को खतरे तों घबरा गए, जवानी दे दिनी इन्नी ताकत होया करदी सी, इन्ना हौसला कि प्यास लगी है फिर की होया जे पानी नहीं, खूह पुट्टो ते पानी पियो, औखी चीज है केड़ी जे रब साथ दवे, भरोसा रखो गुरु तुहाडे अंग संग है। ठीक है, परमात्मा ते भरोसा रखो सब कुछ हो जाएगा। बेबे नूं जे पता लगदा कि किसी गुआंढी ने अपनी जनानी उपर हथ चुकिया है तां उह लांबा देण उसदे घर जांदी शिकायत करन, आखदी वे धरती नूं कुट लिया जिहा जनानी नूं कुट लिया, इस विच कादी सुरम गति। मतलब जे तुसीं अपनी वाइफ ते हथ चुकोगे तां तुसीं कोई बहुत वड्डा बहादुरी का काम नहीं किया। ठीक है, सुरम गति मतलब इहदे विच केड़ी बहादुरता, कोई है शर्म हवाया हया तेनों डोब देंगा इस गऊ का होका। गऊ केनू क्या गया औरत नू क्यों क्या जाता है? हाँ गुड, क्योंकि साऊ। ओके गुड, जेड़ी गऊ हुंदी है ना वो साऊ हुंदी है, साऊ मतलब शरीफ है ना जानवर, जिदा आप कह रहे थे जानवर उदा ही करते रहते हैं। हुन एक लेडी नू गऊ का दर्जा दिता पहला पहला दे टाइम विच, क्योंकि पहला की हुंदा सी लेडी नू क्या जाता सीगा कि यही तेरा घर है, इतने जो मर्जी हो जाए, तू कदी आके अपने पेके घर कदी कुछ दसना नहीं है, हसबेंड चाहे मारी कुट्टी भी जावे तावी तू आके नहीं दसना, इसलिए गऊ क्या गया। ठीक है, रोटी पकदी बुरी लगन लगी है तेनू बेशरम, सुन के सारे सुन हो जाते, एक बार पिंड किसे काम किसी के घर गई, बेबे आके कहन लगी बड़ा वड्डा टब्बर है उन्हों का, मैं पूछा तुसी कितों देख लिया सारा टब्बर, बेबे ने हस के कहा टब्बर देख के की करना करतार कर रोटियां पकाउंदी देखी। मतलब वो रोटियां काफी सारिया बना रही सी तो उन्हें अंदाजा लगा लिया कि शायद इन्हां दी फैमिली बहुत वड्डी होवे। वड्डी परात विच गुन्निया होया आटा इउं लगदा सी जिवें भेड़ मार के लिटाई होवे, मैनू खूब हासा आया, सुनेहा मिलिया बेबे जी ने सद्या है हुण चले जाणा, मैं तुरंत गया ते हाल चाल पुछया, बेबे कहन लगी इन्ने दिन आया क्यों नहीं, मैं दस्या कि ड्यूटी दे काम काज बहुते ने ते तुहाडे कोल रौनक तां लगी ही रहिंदी है। मतलब हुण पहला उह अपने बचपन नूं याद कर रहा सीगा, हुण उह प्रेजेंट गल कर रहा है जदों उहदी बेबे बीमार है तां लेखक अपनी बेबे कोल आया है। ठीक है, बेबे ने कहा इह रौनकां मैं की करनियां हन, मैं उह जिंदरा हाँ जिहड़ा किसी वड्डे किले नूं लगा हुंदा है, मेरे बच्चे इस जंदरे दियां कुंजियां हन, कुंजियां चाबियां ताला, तुहाडे आउण नाल इह जिंदरा खुलदा है रौनका रूनका नाल नहीं। मतलब जिहड़ी लेडी हुंदी आ ना उहनूं घर दा ताला क्या जांदा आ, क्यों क्या जांदा आ,
ਕਿਉਂਕਿ ਉਹ ਘਰ ਨੂੰ ਸਾਂਭ ਕੇ ਰੱਖਦੀ, ਕਹਿੰਦੇ ਨਾ ਕਿ ਇੱਕ ਲੇਡੀ ਹੈਗੀ ਆ ਜਿਹੜੀ ਘਰ ਨੂੰ ਉਤਾਰ ਸਕਦੀ ਹੈ, ਇੱਕ ਲੇਡੀ ਜਿਹੜੀ ਘਰ ਨੂੰ ਡੁਬੋ ਸਕਦੀ ਹੈ, ਠੀਕ ਹੈ, ਮਤਲਬ ਬਚਾ ਵੀ ਸਕਦੀ ਹੈ, ਉਹੀ ਜੁਆਇੰਟ ਸਭ ਨੂੰ ਜੁਆਇਨ ਕਰਕੇ ਰੱਖ ਸਕਦੀ ਹੈ, ਤੇ ਉਹੀ ਚਾਹੇ ਤਾਂ ਕੱਲਾ ਕੱਲਾ ਵੀ ਕਰ ਸਕਦੀ, ਠੀਕ ਹੈ, ਤੇ ਉਹਨੂੰ ਕਿਹਾ ਗਿਆ ਹੈ ਤਾਲਾ, ਤੇ ਚਾਬੀਆਂ ਬੱਚਿਆਂ ਨੂੰ, ਕਿ ਜਦੋਂ ਚਾਬੀ ਲੱਗੇਗੀ ਤਾਂ ਜਿਹੜਾ ਜੰਦਰਾ ਹੈ ਉਹ ਬਹੁਤ ਜ਼ਿਆਦਾ ਖੁਸ਼ ਹੋ ਜਾਂਦਾ, ਰੌਣਕ ਲੱਗ ਜਾਂਦੀ ਉਹਦੇ ਨਾਲ, ਠੀਕ ਹੈ। ਮੈਂ ਹੁਣ ਮਿੱਟੀ ਦਾ ਬਹੁਤ ਵੱਡਾ ਤੇ ਪੁਰਾਣਾ ਥੇ ਹਾਂ, ਥੇ ਮਤਲਬ ਢੇਰ, ਖੰਡਰ ਜਿਹਾ, ਇਸ ਨੂੰ ਫਰੋਲੇਗਾ ਤੇ ਕਈ ਕੁਛ ਮਿਲੇਗਾ, ਠੀਕਰੇ ਨਿਕਲਣਗੇ, ਹੱਡੀਆਂ ਮਿਲਣਗੀਆਂ, ਵੱਡਾ ਖਜ਼ਾਨਾ ਨਾ ਸਹੀ, ਕੋਈ ਸਿੱਕਾ ਕੋਈ ਗਹਿਣਾ ਲੱਭ ਸਕਦਾ ਹੈ। ਆਖਰ ਇੱਥੇ ਇੱਕ ਦੇਸ਼ ਵਸਦਾ ਸੀ ਕਦੀ, ਜੋ ਹੁਣ ਥੇ ਹੋ ਗਿਆ, ਕਦੀ ਕਦਾਈ ਆ ਕੇ ਇਸ ਨੂੰ ਫਰੋਲ ਫਰਾਲ ਜਾਇਆ ਕਰ। ਮਤਲਬ ਕੀ ਹੈ ਕਿ ਉਹ ਕਹਿੰਦੀ ਹੈ ਕਿ ਮੈਨੂੰ ਮਿਲ ਜਾਇਆ ਕਰ ਕਦੀ ਕਦੀ ਆ ਕੇ, ਠੀਕ ਹੈ। ਉਹਦੇ ਤੋਂ ਬਿਨਾਂ ਸੁੰਨਾ ਸੁੰਨਾ ਜਿਹਾ ਲੱਗਦਾ ਹੈ ਘਰ। ਬੇਬੇ ਇੱਕ ਦਿਨ ਕਹਿਣ ਲੱਗੀ, ਕਿੰਨੇ ਪਾਪੀ ਹੋ ਗਏ ਨੇ ਤੇਰੇ ਪਿੰਡ ਦੇ ਲੋਕ, ਮੋਰਾਂ ਨੂੰ ਮਾਰ ਕੇ ਖਾ ਜਾਂਦੇ ਨੇ, ਮੁਰਗਾਬੀਆਂ ਦਾ ਕੀ, ਕੁੰਜਾਂ ਨੂੰ ਵੀ ਨਹੀਂ ਛੱਡਦੇ। ਹੁਣ ਉਹ ਪਿੰਡ ਦੇ ਲੋਕਾਂ ਦੀ ਗੱਲ ਕਰਦੀ ਹੈ ਕਿ ਪਿੰਡ ਦੇ ਲੋਕ ਜਿਹੜੇ ਬਹੁਤ ਜ਼ਿਆਦਾ ਬੇਦਰਦੀ ਹੋ ਗਏ ਨੇ, ਠੀਕ ਹੈ, ਮੋਰਾਂ ਨੂੰ ਮਾਰ ਕੇ ਖਾ ਜਾਂਦੇ ਨੇ। ਨਹੀਂ, ਮਤਲਬ ਉਹਨਾਂ ਦਾ ਕਹਿੰਦਾ ਹੈ ਕਿ ਜਿਹੜੇ ਬਹੁਤ ਜ਼ਿਆਦਾ ਸਾਊ ਹੁੰਦੇ ਨੇ, ਸ਼ਰੀਫ ਲੋਕੀ ਹੁੰਦੇ ਨੇ, ਉਹਨਾਂ ਦੀ ਸ਼ਰੀਫੀਅਤ ਦਾ ਫਾਇਦਾ ਉਠਾਉਂਦੇ ਨੇ, ਠੀਕ ਹੈ। ਮੁਰਗਾਬੀਆਂ ਤਾਂ ਕੀ, ਕੂੰਜਾਂ ਨੂੰ ਵੀ ਨਹੀਂ ਛੱਡਦੇ। ਮੁਰਗਾਬੀ ਪੰਛੀ ਦਾ ਨਾਮ ਹੈ, ਕੂੰਜਾਂ ਛੋਟੀਆਂ ਛੋਟੀਆਂ ਜਿਹੜੀਆਂ ਹੁੰਦੀਆਂ ਨਾ, ਹਾਂਜੀ, ਪੰਛੀਆਂ ਦੇ ਬੱਚੇ, ਮਤਲਬ ਵੱਡੇ ਵੱਡੇ ਜਿਹੜੇ ਪੰਛੀ ਹਨ ਉਹਨਾਂ ਨੂੰ ਵੀ ਖਾ ਜਾਂਦੇ ਹਨ, ਤੇ ਕੂੰਜਾਂ ਛੋਟੇ ਛੋਟੇ ਬੱਚਿਆਂ ਨੂੰ ਵੀ ਨਹੀਂ ਛੱਡਦੇ, ਇੰਨੇ ਬੇਦਰਦ ਹੋ ਗਏ ਨੇ। ਕੋਈ ਉੱਚੀ ਦੇ ਕੇ ਮੋਰ ਵਾਂਗ ਕਿਆਂਕੋ ਕਹਿ ਦੇ ਤਾਂ ਦੜੇ ਗੋਲੀ ਮਾਰ ਦੇਣੇ। ਇਹ ਗਿਰਜਾਂ ਤਾਂ ਰਹੀਆਂ ਨੀ ਹੁਣ, ਇਹ ਹੱਡਾ ਰੋੜੀ ਵਿੱਚ ਕਿਉਂ ਨਹੀਂ ਜਾ ਬੈਠਦੇ ਮੁਰਦਾਰ ਖਾਣੇ। ਮਤਲਬ ਉਹ ਇੱਕ ਨਾ ਗੁੱਸਾ ਨਿਕਾਲ ਰਹੀ ਆਪਣੇ ਪਿੰਡ ਦੇ ਲੋਕਾਂ ਦੇ, ਕਿ ਪਿੰਡ ਦੇ ਲੋਕੀ ਜਿਹੜੇ ਨੇ ਉਹ ਬਹੁਤ ਜ਼ਿਆਦਾ ਬੇਰਹਿਮ ਹੋ ਗਏ ਨੇ, ਠੀਕ ਹੈ, ਤੇ ਲੋਕਾਂ ਨੂੰ ਮਾਰੀ ਜਾ ਰਹੇ ਨੇ, ਇੱਕ ਦੂਸਰੇ ਦੇ ਨਾਲ ਲੜੀ ਜਾ ਰਹੇ ਨੇ, ਤੇ ਛੋਟੇ ਛੋਟੇ ਬੱਚਿਆਂ ਤੱਕ ਨੂੰ ਵੀ, ਕੂੰਜਾਂ ਤੱਕ ਨੂੰ ਵੀ ਉਹ ਨਹੀਂ ਛੱਡ ਰਹੇ। ਬੇਬੇ ਨੂੰ ਹੁਣ ਘੱਟ ਸੁਣਦਾ ਘੱਟ ਦਿਸਦਾ ਹੈ, ਸਾਨੂੰ ਦੇਖ ਕੇ ਕਦੀ ਖੁਸ਼ ਹੋ ਜਾਂਦੀ ਕਦੇ ਉਦਾਸ। ਮੈਂ ਕਿਹਾ ਅਸੀਂ ਖੁਸ਼ੀ ਦੀ ਗੱਲ ਤਾਂ ਦੱਸ ਦਿੰਦੇ ਹਾਂ ਕਈ ਵਾਰੀ, ਉਦਾਸ ਕਰਨ ਵਾਲੀ ਗੱਲ ਨਹੀਂ ਦੱਸੇ। ਬੇਬੇ ਨੇ ਕਿਹਾ ਮੈਨੂੰ ਪਤਾ ਲੱਗ ਜਾਂਦਾ ਹੈ ਤੁਹਾਡੀ ਤੌਰ ਤੋਂ, ਚਾਲ ਤੋਂ, ਠੀਕ ਹੈ, ਮਦਰ ਨੂੰ ਹਮੇਸ਼ਾ ਪਤਾ ਲੱਗ ਜਾਂਦਾ ਹੈ ਕਿ ਤੁਸੀਂ ਕਿੱਦਾਂ ਦੀ ਚਾਲ ਚੱਲ ਰਹੇ ਹੋ। ਮਦਰ ਨੂੰ ਕੀ, ਟੀਚਰ ਨੂੰ ਵੀ ਪਤਾ ਲੱਗ ਜਾਂਦਾ ਤੁਹਾਡੀ ਚਾਲ ਕਿੱਦਾਂ ਦੀ ਚੱਲ ਰਹੀ ਹੈ, ਠੀਕ ਹੈ। ਉਹ ਗੱਲ ਅਲੱਗ ਹੈ ਕਿ ਅਸੀਂ ਬੋਲਦੇ ਨਹੀਂ ਹੈਗੇ, ਬਟ ਪਤਾ ਸਭ ਦਾ ਹੁੰਦਾ ਕਿ ਕਿਹੜਾ ਬੰਦਾ ਕਿੱਥੇ ਸਟੈਂਡ ਕਰ ਰਿਹਾ, ਕਿਹੜੇ ਬੱਚੇ ਵਿੱਚ ਕੀ ਕੈਲੀਬਰ ਹੈ, ਕਿਹੜਾ ਬੱਚਾ ਕਿਸ ਤਰ੍ਹਾਂ ਦਾ ਹੈ, ਠੀਕ ਹੈ। ਇੱਦਾਂ ਹੀ ਤੁਹਾਡੇ ਮਦਰ ਨੂੰ ਤਾਂ ਸਭ ਤੋਂ ਜ਼ਿਆਦਾ ਪਤਾ ਹੋਏਗਾ ਨਾ, ਉਹਨਾਂ ਨੇ ਤੁਹਾਨੂੰ ਜਨਮ ਦਿੱਤਾ, ਠੀਕ ਹੈ। ਆਪਾਂ ਕਹਿੰਦੇ ਨੀ ਕਿ ਕਈ ਵਾਰੀ ਆਪਾਂ ਬਹੁਤ ਜ਼ਿਆਦਾ ਸਲੋ ਬੋਲਦੇ ਹਾਂ ਤੇ ਮਦਰ ਨੂੰ ਪਤਾ ਲੱਗ ਜਾਂਦਾ ਹੈ ਨਾ ਕਿ ਉਦਾਸ ਹੋ ਤੁਸੀਂ ਜਾਂ ਤੁਹਾਡੀ ਆਵਾਜ਼ ਕੋਈ ਹੋਇਆ, ਉਹ ਇੱਕ ਨਾ ਟੱਚ ਜਿਹਾ ਹੁੰਦਾ ਹੈ ਨਾ, ਤੇ ਉਹ ਪਤਾ ਲੱਗ ਜਾਂਦਾ, ਠੀਕ ਹੈ। ਕਈ ਵਾਰੀ ਕਲਾਸ ਵਿੱਚ ਕਈ ਵਾਰੀ ਹੁੰਦਾ ਨਾ ਕਿ ਬੱਚਾ ਬਹੁਤ ਜ਼ਿਆਦਾ ਐਕਟਿਵ ਹੋ ਕੇ ਬੈਠਾ ਹੁੰਦਾ ਹੈ ਨਾ, ਇੱਕ ਦਿਨ ਉਹ ਥੋੜਾ ਜਿਹਾ ਸੁਸਤ ਜਿਹਾ ਹੋ ਜਾਵੇ ਤਾਂ ਟੀਚਰ ਵੀ ਤਾਂ ਪੁੱਛ ਹੀ ਲੈਂਦੇ ਕਿ ਆਰ ਯੂ ਓਕੇ, ਹੁੰਦਾ ਏਦਾਂ, ਠੀਕ ਹੈ। ਇਸੇ ਤਰ੍ਹਾਂ ਹੀ ਉਹਦੀ ਮਦਰ ਦਾ ਹਾਲ ਸੀ। ਗੱਲਾਂ ਕਰਦਿਆਂ ਦੇ ਤੁਹਾਡੇ ਚਿਹਰੇ ਦੇਖਦੀ ਹਾਂ, ਗੱਲ ਨਹੀਂ ਸੁਣਦੀ ਪਰ ਪਤਾ ਲੱਗ ਜਾਂਦਾ ਹੈ ਤੁਸੀਂ ਦੁੱਖ ਵਿੱਚ ਹੋ ਕੇ ਸੁੱਖ ਵਿੱਚ। ਬੇਬੇ ਦੀ ਉਮਰ 90 ਸਾਲ ਤੋਂ ਉੱਤੇ ਹੋ ਗਈ ਹੈ, ਇਹਨੂੰ ਅੰਡਰਲਾਈਨ ਕਰ ਲਓ। 16 ਸਾਲ ਦੀ ਉਮਰ ਵਿੱਚ ਉਹ ਮੇਰੇ ਪਿੰਡ ਵਿਆਹੀ ਹੋਈ ਆਈ, ਮੇਰਾ ਪਿੰਡ ਲੇਖਕ ਦਾ ਪਿੰਡ, ਠੀਕ ਹੈ, ਜਦੋਂ ਦੀ ਉਮਰ 16 ਸਾਲ ਦੀ ਸੀ। ਹੁਣ ਤੱਕ ਮੇਰਾ ਪਿੰਡ ਉਸਦਾ ਪਿੰਡ ਨਹੀਂ ਬਣਿਆ, ਉਸਦਾ ਪਿੰਡ ਉਹੀ ਹੈ। ਏਦਾਂ ਕਿਉਂ ਕਿਹਾ ਉਹਨਾਂ ਨੇ, ਜ਼ਰੂਰੀ ਵੀ ਨਹੀਂ। ਮਤਲਬ ਉਹ ਕਹਿੰਦਾ ਹੈ ਕਿ ਸ਼ਾਇਦ ਇਸ ਘਰ ਦੇ ਵਿੱਚ ਉਹਨੂੰ ਇੰਨਾ ਇੱਜ਼ਤ ਮਾਣ ਨਹੀਂ ਮਿਲਿਆ ਜਿੰਨਾ ਕਿ ਉਹਨੂੰ ਉਹਦੇ ਆਪਣੇ ਪੇਕੇ ਘਰ ਵਿੱਚ ਮਿਲਿਆ ਸੀਗਾ, ਠੀਕ ਹੈ। ਇਸ ਲਈ ਉਹਦਾ ਜਿਹੜਾ ਸਹੁਰਾ ਘਰ ਹੈ ਉਹਨੂੰ
ਹਲੇ ਤੱਕ ਵੀ ਅਪਣਾ ਨਹੀਂ ਸਕੀ। ਠੀਕ ਹੈ, ਕਈ ਵਾਰੀ ਏਦਾਂ ਹੁੰਦਾ ਹੈ ਕਿ ਜਿਹੜਾ ਇਨ ਲੋਸ ਦੀ ਫੈਮਿਲੀ ਹੁੰਦੀ ਹੈ ਉਹਨੂੰ ਬੰਦਾ ਦਿਲੋਂ ਨਹੀਂ ਅਪਣਾ ਸਕਦਾ, ਬਟ ਮਜਬੂਰੀ ਕਰਕੇ ਉਹਨੂੰ ਉੱਥੇ ਰਹਿਣਾ ਪੈਂਦਾ। ਇਸ ਲਈ ਉਹ ਕਹਿੰਦਾ ਹੈ ਕਿ ਉਹਦਾ ਪਿੰਡ ਉਹ ਨਹੀਂ ਹੈ, ਉਹਦਾ ਪਿੰਡ ਉੱਥੇ ਹੈ ਜਿੱਥੇ ਉਹਦਾ ਜਨਮ ਹੋਇਆ ਸੀ, ਜਿੱਥੇ ਉਹਦਾ ਬਚਪਨ ਬੀਤਿਆ ਸੀ, ਜਿੱਥੇ ਉਸਦਾ ਜਨਮ ਹੋਇਆ ਹੈ। ਗੱਲਾਂ ਕਰਦਿਆਂ ਹਮੇਸ਼ਾ ਇਹੀ ਆਖਦੀ, ਤੇਰੇ ਪਿੰਡ ਮੈਂ ਇਉਂ ਕੀਤਾ। ਮਤਲਬ ਉਹ ਏਦਾਂ ਹੀ ਕਹਿੰਦੀ ਰਹਿੰਦੀ ਲੇਖਕ ਨੂੰ ਕਿ ਤੇਰੇ ਪਿੰਡ ਏਦਾਂ ਹੋਇਆ, ਤੇਰੇ ਪਿੰਡ ਏਦਾਂ ਹੋਇਆ, ਕਦੀ ਇਹ ਨਹੀਂ ਸੀ ਕਹਿੰਦੀ ਕਿ ਮੇਰੇ ਪਿੰਡ ਏਦਾਂ ਹੋਇਆ। ਠੀਕ ਹੈ, ਇੱਕ ਦਿਨ ਬੇਬੇ ਨੇ ਸਾਨੂੰ ਬੁਲਾ ਕੇ ਕਿਹਾ, ਹੁਣ ਮੈਂ ਜਿਉਂਦੀ ਹਾਂ, ਤੁਸੀਂ ਸਾਰੇ ਭਾਈ ਭੈਣ ਰਿਸ਼ਤੇਦਾਰ ਆ ਕੇ ਮੈਨੂੰ ਮਿਲਦੇ ਹੋ ਤਾਂ ਆਪਸ ਵਿੱਚ ਵੀ ਮਿਲ ਲੈਂਦੇ ਹੋ। ਜਦੋਂ ਮੈਂ ਨਾ ਰਹੀ ਇੱਕ ਰਾਜਧਾਨੀ ਟੁੱਟ ਜਾਏਗੀ। ਰਾਜਧਾਨੀ ਮਤਲਬ ਰਿਸ਼ਤੇਦਾਰੀ। ਠੀਕ ਹੈ, ਰਾਜਧਾਨੀ ਮਤਲਬ ਰਿਸ਼ਤੇਦਾਰੀ, ਸਾਰੀ ਰਿਸ਼ਤੇਦਾਰੀ ਟੁੱਟ ਜਾਏਗੀ, ਕਿਉਂਕਿ ਉਹਦੇ ਨਾਲ ਹੀ ਸਾਰੇ ਜਿੰਨੇ ਵੀ ਸਾਡੇ ਨਾਨਕਿਆਂ ਫੈਮਿਲੀ ਹੁੰਦੀ ਹੈ ਸਾਰੀ ਮਦਰ ਦੇ ਨਾਲ ਹੀ ਤਾਂ ਹੁੰਦੀ ਹੈ। ਠੀਕ ਹੈ, ਤੁਸੀਂ ਬੜੀ ਤਰੱਕੀ ਕੀਤੀ, ਹੋਰ ਕਰੋਗੇ, ਤੁਹਾਡੇ ਬੱਚੇ ਤੁਹਾਡੇ ਤੋਂ ਅੱਗੇ ਲੰਘਣਗੇ, ਖੁਸ਼ਹਾਲ ਹੋਵੋਗੇ, ਇਸ ਪਾਸਿਓ ਲੰਘਿਆ ਕਰੋਗੇ ਤਾਂ ਹੌਲੀ ਦੇ ਕੇ ਆਪਣੇ ਆਪ ਨੂੰ ਕਿਹਾ ਕਰੋਗੇ, ਇੱਥੇ ਸਾਡੀ ਮਾਂ ਰਿਹਾ ਕਰਦੀ ਸੀ, ਹੈਗੀ ਤਾਂ ਬੋਲੀ ਜਿਹੀ ਸੀ ਪਰ ਚੰਗੀ ਬੋਲੀ, ਮਤਲਬ ਉਹਨੂੰ ਥੋੜਾ ਘੱਟ ਸੁਣਦਾ ਸੀ। ਇਸ ਘਰ ਵੱਲ ਦੇਖਦੇ ਦੇਖਦੇ ਤੁਸੀਂ ਅੱਗੇ ਲੰਘ ਜਾਇਆ ਕਰੋਗੇ, ਮੇਰੇ ਪਿੱਛੇ ਇਸ ਘਰ ਵਿੱਚ ਆਉਣ ਨੂੰ ਤੁਹਾਡਾ ਦਿਲ ਨਹੀਂ ਕਰਿਆ ਕਰੇਗਾ। ਮੇਰਾ ਛੋਟਾ ਭਰਾ ਬੰਦਗੀ ਕਰਨ ਵਾਲਿਆਂ ਵਾਂਗ ਬਿਰਧ ਮਾਪਿਆਂ ਦੀ ਸੇਵਾ ਕਰਦਾ ਹੈ। ਹਰ ਖੁਸ਼ੀ ਗਮੀ ਅਤੇ ਤਿੱਥ ਤਿਉਹਾਰ ਵਕਤ ਅਸੀਂ ਸਾਰੇ ਜਣੇ ਉਸੀ ਕੋਠੀ ਜਾ ਪੁੱਜਦੇ ਤਾਂ ਰੌਣਕਾਂ ਖੁਸ਼ੀਆਂ ਤੇ ਮਿਲਾਪਾਂ ਦਾ ਮੇਲਾ ਲੱਗ ਜਾਂਦਾ। ਇਸ ਮੇਲੇ ਵਿੱਚ ਜਦੋਂ ਅਸੀਂ ਵਿਦਾ ਹੋ ਘਰੋ ਘਰੀ ਜਾਣ ਲੱਗਦੇ ਤਾਂ ਛੋਟਾ ਭਰਾ ਹੌਲੀ ਦੇ ਕੇ ਪੁੱਛਿਆ ਕਰਦਾ, ਜਦੋਂ ਬੇਬੇ ਬਾਪੂ ਨਾ ਰਹੇ ਉਦੋਂ ਵੀ ਆਇਆ ਕਰੋਗੇ ਹੁਣ ਵਾਂਗ? ਹੁਣ ਇੱਥੇ ਛੋਟਾ ਭਰਾ ਕੌਣ ਹੈ? ਲੇਖਕ ਦਾ ਭਰਾ। ਠੀਕ ਹੈ, ਲੇਖਕ ਦੇ ਭਰਾ ਜਿਹੜਾ ਸੀਗਾ ਉਹ ਇੱਥੇ ਹੀ ਆਪਣੇ ਮਾਂ ਪਿਓ ਕੋਲ ਰਹਿੰਦਾ ਸੀ, ਤਾਂ ਲੇਖਕ ਮੇ ਬੀ ਕਿਤੇ ਦੂਸਰੀ ਜਗ੍ਹਾ ਰਹਿੰਦਾ ਸੀ। ਠੀਕ ਹੈ, ਨੌਕਰੀ ਨੁਕਰੀ ਕਰਨ ਲਈ, ਤੇ ਉਹਦਾ ਜਿਹੜਾ ਛੋਟਾ ਬ੍ਰਦਰ ਸੀ ਉਹ ਕਾਫੀ ਜ਼ਿਆਦਾ ਆਪਣੇ ਮਾਪਿਆਂ ਦੀ ਸੇਵਾ ਕਰਦਾ ਸੀ। ਮੇਰੇ ਸੁਪਨਿਆਂ 'ਚ ਬੇਬੇ ਕਦੀ ਮਿਰਚਾਂ ਤੋੜਦੀ ਫਿਰਦੀ ਖੇਤ ਵਿੱਚ, ਕਦੀ ਕਪਾਹ ਚੁਗਦੀ, ਕਿਤੇ ਵਛਰੂਆਂ ਦੀਆਂ ਬੂਥੀਆਂ ਪਲੋਸ ਰਹੀ ਹੁੰਦੀ, ਉਹ ਜਿਹੜੇ ਛੋਟੇ ਛੋਟੇ ਮੱਝਾਂ ਗਾਵਾਂ ਦੇ ਬੱਚੇ ਹੁੰਦੇ ਆ। ਠੀਕ ਹੈ, ਸ਼ਕਲ ਪਲੋਸ ਰਹੀ ਹੁੰਦੀ ਹੈ, ਉਹਨੂੰ ਆਪਾਂ ਪਿਆਰ ਕਰਦੇ ਨਾ, ਜਿਹੜੇ ਛੋਟੇ ਛੋਟੇ ਜਿਹੇ ਨਿਊ ਬੋਰਨ ਬੇਬੀਸ ਹੁੰਦੇ ਆ। ਕਿਤੇ ਮੱਝਾਂ ਨੂੰ ਥਾਪੀ ਦੇ ਰਹੀ ਹੁੰਦੀ, ਫਟੇ ਪੁਰਾਣੇ ਟਾਕੀਆਂ ਵਾਲੇ ਖੱਦਰ ਦੇ ਕੱਪੜੇ ਪਾਈ, ਟਾਕੀ ਮਤਲਬ ਐਚ ਲੱਗੇ ਹੁੰਦੇ ਆ, ਮਿੱਟੀ ਕੱਟੇ ਵਿੱਚ ਲੱਥ ਪੱਥ, ਉਹ ਕਦੀ ਝਾੜੂ ਦਿੰਦੀ ਦਿਸਦੀ, ਕਦੇ ਪਾਥੀਆਂ ਪੱਥਦੀ। ਮਤਲਬ ਉਹਦੀ ਬੇਬੇ ਮਰ ਗਈ ਸੀ ਕਿ ਹੈ ਸੀ ਉਸ ਟਾਈਮ ਤੇ? ਉਹ ਸਿਰਫ ਪਿਛਲਾ ਪਹਿਲਾਂ ਸੋਚਦਾ ਹੈ, ਆਪਣੇ ਬਚਪਨ ਨੂੰ ਸੋਚਦਾ ਕਿ ਕਿੱਦਾਂ ਦਾ ਮੇਰਾ ਬਚਪਨ ਸੀ, ਫਿਰ ਉਹ ਪ੍ਰੈਜੈਂਟ ਵਿੱਚ ਜਾਂਦਾ ਕਿ ਕਿੱਦਾਂ ਉਹਦੀ ਮਾਂ ਨੇ ਉਹਨੂੰ ਬੁਲਾਇਆ ਸੀਗਾ, ਸਾਰਾ ਮਤਲਬ ਪ੍ਰੈਜੈਂਟ ਨਹੀਂ ਹੈ, ਸਭ ਕੁਛ ਉਹ ਖਿਆਲ ਹੀ ਕਰ ਰਿਹਾ ਸੀਗਾ। ਠੀਕ ਹੈ, ਸਾਰਾ ਕੁਛ ਉਹਦੀ ਕਲਪਨਾ ਦੇ ਵਿੱਚ, ਕਲਪਨਾ ਵੀ ਪਰ ਰਿਐਲਿਟੀ। ਓਕੇ, ਠੀਕ ਹੈ, ਈਜ਼ੀ ਹੈ ਸਟੋਰੀ, ਹੈ ਨਾ, ਬਹੁਤ ਹੀ ਜ਼ਿਆਦਾ ਟਫ ਨਹੀਂ ਹੈ। ਕੌਣ ਸੁਣਾਏਗਾ ਹੁਣ ਮੈਨੂੰ? ਧਰੁਵ ਗੁਲਾਟੀ,